ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੈਠਾ ਹਰਕਿਰਤ ਸਿੰਘ। ਮੈਂ ਸਾਡੀ ਟ੍ਰੇਨ ਕਰਨਾਲ ਤੋਂ ਇਹ ਅੱਜ ਘੰਟੇ ਹੋ ਗਏ ਨੇ, 3 ਵਜੇ ਆਣੀ ਸੀ। 7 ਵਜੇ ਟ੍ਰੇਨ ਆਏਗੀ ਪਲੇਟਫਾਰਮ ਤੇ। ਅਜੇ ਕਨਫਰਮ ਨਹੀਂ ਹੋਇਆ ਕਿਹੜੇ ਪਲੇਟਫਾਰਮ ਤੇ ਆਣੀ ਹੈ। ਆਪਾਂ ਸਟੇਸ਼ਨ ਪਹੁੰਚ ਰਹੇ ਹਾਂ। ਬਾਕੀ ਦਾ ਅੰਮ੍ਰਿਤਸਰ ਦਾ ਸਾਰਾ ਵਲੋਗ ਚੈਨਲ ਤੇ ਪਾ ਦਾਂਗੇ। ਇੱਕ ਅਲੱਗ ਤੋਂ ਸਾਰੀ ਕੰਟੈਂਟ ਵੀਡੀਓ ਮੈਂ ਬਣਾਤੀ ਹੈ ਔਰ ਇਹਦੇ ਸਾਰਾ ਇਕੱਠਾ ਪਾਵਾਂਗੇ। ਵੇਖ ਰਿਹਾ ਬਾਰਿਸ਼ ਸਵੇਰ ਤੋਂ ਬਹੁਤ ਪੈ ਰਹੀ ਹੈ, ਪਾਣੀ ਖੜਾ ਹੋ ਗਿਆ। 4-5 ਘੰਟੇ ਲਗਾਤਾਰ ਬਾਰਿਸ਼ ਪੈ ਰਹੀ ਹੈ। ਦੇਖ ਸਕਦੇ ਹੋ ਸਾਰੇ ਲੋਕਾਂ ਨੇ ਟ੍ਰੇਨ ਕੋਈ ਕਨਫਰਮ ਨਹੀਂ ਹੋਈ ਹਾਲੇ, ਸਾਰੇ ਐਵੇਂ ਵੀ ਇੰਤਜ਼ਾਰ ਕਰ ਰਹੇ ਨੇ। ਸਾਡਾ ਟ੍ਰੇਨ ਕਨਫਰਮ ਹੋ ਗਈ, ਪਲੇਟਫਾਰਮ ਨੰਬਰ ਤੇ ਆਉਣ ਵਾਲੀ ਹੈ। ਤੁਹਾਨੂੰ ਸਟੇਸ਼ਨ ਦਾ ਮਾਹੌਲ ਵਿਖਾਈਏ। ਐਵੇਂ ਖਲੋਤਾ ਹੀ ਨਹੀਂ ਦੇਰ ਦਾ, ਇਹਨੂੰ ਪਤਾ ਹੀ ਨਹੀਂ ਟ੍ਰੇਨ ਕਿੱਥੇ ਆਣੀ ਕਿੱਥੇ ਨਹੀਂ।